इन्हां कुत्तियां दा अजे भी ढिड नहीं भरदा, ये हिंदुस्तान नूं वेच के खा गए। वह कुत्ते दा बच्चा बिल्लड़ बागड़ बिल्ला जिहा जिहड़ा चीखदा सी सुशांत सिंह राजपूत दे टाइम ते, वह जिहड़ी वह कुड़ी सी पंजाह ग्राम गांजा उहदे कोल मिलिया सीगा तां वह चीखदा सी कुत्ते दी तरह। हौली हौली पंजाब दी नौजवानी नूं नशे च गर्क कर दो। और जो पोर्ट है वो उसे जेड़ा एक कातिल कानूना दे पिछे है बंदा। मैं नाम नहीं लवांगा, स्ट्राइकां वज जांदियां अपने पेज दे उत्ते, पेज डाउन कर देंदे दो दो तीन तीन दिन वास्ते। मैनूं वैसे तीन वार्निंग मिल चुकी है, मैं हुण दोबारा इन्हां कुत्तियां बिल्लियां दा नाम लै लवां। मैं ना एक बार चाइना गया, तो चाइना दे विच कोबरा जिहड़ा सप हुंदा उसकी डिश हुंदी है, तो उसनू वो खांदे किदां है, वह कोबरा उस समय मारिया जांदा है, उस समय वह खाना मैं गड्डी साइड ते ला ली है, उस समय उसनू मारिया जांदा है जदों उसका खून पूरा गुस्से च उहनू लिया जांदा, जदों गुस्से च हुंदा, जदों उसका खून उबाले खा रहा हुंदा, फिर उसनू मारिया जांदा। वैसे मैं 20-25 साल पहला स्टेजा ते बोलिया करदा सीगा सैमीनार्स दे विच, अज बड़े सालों बाद तुहाडे नाल शेयर कर रहा। डड्डू नूं गर ठंडे पानी च पाता जांदा और ठंडे जे पानी च डड्डू नूं मजा आना शुरू हो जाता। मजे आते हुए डड्डू चंगी तरह लेट जाता, फिर यह की करते हैं उस पानी नूं एक फ्लेम ते एक अग ते रख देंदे ते अग नूं हौली हौली वधाना शुरू करदे आ। हौली हौली इन्नी हौली वधदी अग, वो गर्म पानी की जिहड़ी गर्मी है इन्नी हौली वधदी है कि डड्डू बेचारे नूं पता ही नहीं लगता। और जब तक डड्डू बेचारे नूं पता लगे वो किसे होर दा भोजन बन चुकिया हुंदा। गुजरात दे एक बंदरगाह दे उत्ते, डॉक दे उत्ते, पोर्ट दे उत्ते 21,000 करोड़ की ड्रग्स फड़ी गई, और 21,000 करोड़ की जिहड़ी वो ड्रग सी वो कंसाइनमेंट अफगानिस्तान तो ईरान, ईरान तो हुंदे हुए पानी दे राही गुजरात पहुँचता, इत्थों कंसाइनमेंट दिल्ली आना सीगा। दिल्ली च उस ड्रग की इन्नी ज़्यादा खपत नहीं है, उस ड्रग की जिहड़ी खपत है हुंदी है जिहड़ा कहिंदा नेशन वांट्स टू नो कि पैसा कित्थों आ रहा है। अज उस तैनूं नहीं दिखदा कि 21,000 करोड़ का ड्रग आया कित्थों। फिर बॉलीवुड के कुछ निकम्मे वेलड़ जिन्हां नूं वाई प्लस तक सिक्योरिटियां दे दित्ते जांदियां, कहिंदी सी 100-100 रुपए च माइयां लैके आंदियां, उह सुशांत सिंह राजपूत दे टाइम ते कुत्ते दी तरह रोज लाइव हो जांदी सीगी। अज उहदा प्यो मर गया। पंजाबी दे जिहड़े यूनिवर्सिटी आ चंडीगढ़ तो आ खोलो, पंजाबी जुबान नू मारो, जिन्ने अधिकार ने पंजाब दे खोलो, कोई वड्डा इत्थे कारोबार नहीं करना। नहीं जी, आ तां बॉर्डर एरिया जी, इत्थे नहीं कर सकते। पंजाब कोले किसानी है लै दे के, उत्ते भी गंदी नजर इन्हां कुत्तियां दी। सत श्री अकाल जी सारिआं नूं, ते हमेशा की तरह तुहाडे सारिआं दी चढ़दी कला की अरदास करदा जी। सब तो पहला ते मैं वैसे कल बोलना सीगा, कल सफर च सी पंजाब ड्राइव करदा पिआ सी ते अज थोड़ा दिमाग तो भुल गया, फिर ट्रैफिक च फसया होया सी, हुणे भी टाइम वेख्या मैं क्या लेट हो गया। जो मैं बोलना सीगा वो कुछ गुस्सा जिहा सी दो दिन पहला दिमाग दे विच कुछ, ते अज गल करदे हां थोड़ी जिहा। लोकी गल करदे आ, गल करके अपनी गल दा सार दसदे आ, मैं सार पहला दस दिना फिर गल करदा। मैं ना एक वारी चाइना गया, ते चाइना दे विच कोबरा जिहड़ा सप हुंदा उसकी डिश हुंदी है,
ਤੇ ਉਸ ਨੂੰ ਉਹ ਖਾਂਦੇ ਕਿੱਦਾਂ ਹੈ ਉਹ ਕੋਬਰਾ ਉਸ ਸਮੇਂ ਮਾਰਿਆ ਜਾਂਦਾ ਉਸ ਸਮੇਂ ਉਹ ਖਾਣਾ ਮੈਂ ਗੱਡੀ ਸਾਈਡ ਤੇ ਲਾ ਲਈ ਹੈ ਉਸ ਸਮੇਂ ਉਸ ਨੂੰ ਮਾਰਿਆ ਜਾਂਦਾ ਜਦੋਂ ਉਸਦਾ ਖੂਨ ਪੂਰਾ ਗੁੱਸੇ ਚ ਉਹਨੂੰ ਲਿਆਇਆ ਜਾਂਦਾ ਜਦੋਂ ਗੁੱਸੇ ਚ ਹੁੰਦਾ ਜਦੋਂ ਉਸਦਾ ਖੂਨ ਉਬਾਲੇ ਖਾ ਰਿਹਾ ਹੁੰਦਾ ਫਿਰ ਉਸਨੂੰ ਮਾਰਿਆ ਜਾਂਦਾ ਤੇ ਫਿਰ ਉਹ ਕੱਟ ਕੇ ਉਸਨੂੰ ਸਰਵ ਕੀਤਾ ਜਾਂਦਾ ਡਿਸ਼ ਬਣਾ ਕੇ ਔਰ ਕੁਛ ਜਾਨਵਰ ਐਸੇ ਨੇ ਜਿਹੜੇ ਜਿਹਨਾਂ ਦਾ ਖੂਨ ਬਹੁਤ ਠੰਡਾ ਹੋਣਾ ਚਾਹੀਦਾ ਤਾਂ ਉਹਨੂੰ ਮਾਰਿਆ ਜਾਣਾ ਮਾਰਿਆ ਜਾਂਦਾ ਜੇ ਉਸਦੇ ਉਸਨੂੰ ਉਸਦੇ ਖੂਨ ਨੂੰ ਵਾਲਾ ਦੇ ਕੇ ਉਸਨੂੰ ਅਗਰ ਮਾਰਿਆ ਜਾਵੇ ਤਾਂ ਉਹ ਉਹ ਸਰੀਰ ਦੇ ਲਈ ਚੰਗਾ ਨਹੀਂ ਹੁੰਦਾ ਇੱਦਾਂ ਇੱਕ ਜਾਨਵਰ ਹੈ ਜਿਹੜਾ ਚਾਈਨਾ ਦੇ ਵਿੱਚ ਲੋਕੀ ਖਾਂਦੇ ਆ ਔਰ ਉਹ ਹੈ ਡੱਡੂ ਮੈਂਢਕ ਡੱਡੂ ਨੂੰ ਹੁਣ ਅਗਰ ਉਬਲਦੇ ਪਾਣੀ 'ਚ ਪਾਇਆ ਜਾਵੇ ਤਾਂ ਉਹ ਬੁੜਕਣਾ ਸ਼ੁਰੂ ਕਰ ਦੂਗਾ ਅਤੇ ਜੋ ਬੁੜਕੂਗਾ ਤਾਂ ਉਸਦਾ ਖੂਨ ਉਬਾਲੇ ਮਾਰੇਗਾ ਜਦੋਂ ਖੂਨ ਉਬਾਲੇ ਮਾਰੇਗਾ ਤਾਂ ਉਹ ਖਾਣ ਜੋਗਾ ਨਹੀਂ ਰਹੇਗਾ ਉਸਨੂੰ ਫਿਰ ਕਿਸੇ ਕੰਮ ਨਹੀਂ ਆਉਣਾ ਉਸਨੂੰ ਡਿਸ਼ ਬਣਾਉਣ ਦੇ ਲਈ ਉਸਨੂੰ ਕੀ ਕੀਤਾ ਜਾਂਦਾ ਵੈਸੇ ਮੈਂ 20-25 ਸਾਲ ਪਹਿਲਾਂ ਸਟੇਜਾਂ 'ਤੇ ਬੋਲਿਆ ਕਰਦਾ ਸੀਗਾ ਸੈਮੀਨਾਰਸ ਦੇ ਵਿੱਚ ਅੱਜ ਬੜੇ ਸਾਲਾਂ ਬਾਅਦ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਡੱਡੂ ਨੂੰ ਗਰਮ ਠੰਡੇ ਪਾਣੀ 'ਚ ਹੀ ਪਾ ਦਿੱਤਾ ਜਾਂਦਾ ਔਰ ਉਹ ਠੰਡੇ ਜਿਹੇ ਪਾਣੀ 'ਚ ਡੱਡੂ ਨੂੰ ਮਜ਼ਾ ਆਉਣਾ ਸ਼ੁਰੂ ਹੋ ਜਾਂਦਾ ਮਜ਼ੇ ਆਉਂਦੇ ਹੋਏ ਡੱਡੂ ਚੰਗੀ ਤਰ੍ਹਾਂ ਲੇਟ ਜਾਂਦਾ ਫਿਰ ਇਹ ਕੀ ਕਰਦੇ ਨੇ ਉਸ ਪਾਣੀ ਨੂੰ ਇੱਕ ਫਲੇਮ 'ਤੇ ਇੱਕ ਅੱਗ 'ਤੇ ਰੱਖ ਦਿੰਦੇ ਆ ਅਤੇ ਅੱਗ ਨੂੰ ਹੌਲੀ ਹੌਲੀ ਵਧਾਉਣਾ ਸ਼ੁਰੂ ਕਰਦੇ ਆ ਹੌਲੀ ਹੌਲੀ ਇੰਨੀ ਹੌਲੀ ਵੱਧਦੀ ਅੱਗ ਉਹ ਗਰਮ ਪਾਣੀ ਦੀ ਜਿਹੜੀ ਗਰਮੀ ਹੈ ਇੰਨੀ ਹੌਲੀ ਵੱਧਦੀ ਹੈ ਕਿ ਡੱਡੂ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਦਾ ਔਰ ਜਦ ਤੱਕ ਡੱਡੂ ਵਿਚਾਰੇ ਨੂੰ ਪਤਾ ਲੱਗੇ ਉਹ ਕਿਸੇ ਹੋਰ ਦਾ ਭੋਜਨ ਬਣ ਚੁੱਕਿਆ ਹੁੰਦਾ ਆਹੀ ਹਾਲ ਸਾਡੇ ਪੰਜਾਬ ਨਾਲ ਹੋ ਰਿਹਾ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਗੌਰ ਕਰਨੀਆਂ ਚਾਹੀਦੀਆਂ ਵੈਸੇ ਤਾਂ 47 ਤੋਂ ਹੀ ਪੰਜਾਬ ਦੇ ਪ੍ਰਤੀ ਇੱਕ ਕੜੀ ਮਿੱਠੀ ਸਾਜਿਸ਼ ਜਿਹੜੀ ਉਹ ਚਾਲੂ ਹੈ ਨਵੀਂ ਮੈਂ ਜਿਹੜੀ 3-4 ਦਿਨ ਪਹਿਲਾਂ ਗੁਜਰਾਤ ਦੇ ਇੱਕ ਬੰਦਰਗਾਹ ਦੇ ਉੱਤੇ ਡੌਕ ਦੇ ਉੱਤੇ ਪੋਰਟ ਦੇ ਉੱਤੇ 21,000 ਕਰੋੜ ਦੀ ਡਰੱਗਸ ਫੜੀ ਗਈ ਔਰ 21,000 ਕਰੋੜ ਦੀ ਜਿਹੜੀ ਉਹ ਡਰੱਗ ਸੀ ਉਹ ਕੰਸਾਈਨਮੈਂਟ ਅਫਗਾਨਿਸਤਾਨ ਤੋਂ ਇਰਾਨ ਤੋਂ ਹੁੰਦੇ ਹੋਏ ਪਾਣੀ ਦੇ ਰਾਹੀਂ ਗੁਜਰਾਤ ਪਹੁੰਚਦਾ ਇੱਥੋਂ ਕੰਸਾਈਨਮੈਂਟ ਦਿੱਲੀ ਆਉਣਾ ਸੀਗਾ ਦਿੱਲੀ 'ਚ ਉਸ ਡਰੱਗ ਦੀ ਇੰਨੀ ਜ਼ਿਆਦਾ ਖਪਤ ਨਹੀਂ ਹੈ ਉਸ ਡਰੱਗ ਦੀ ਜਿਹੜੀ ਖਪਤ ਹੈ ਉਹ ਹੁੰਦੀ ਹੈ ਆਪਣੇ ਪੰਜਾਬ ਵਿੱਚ ਅਫਗਾਨਿਸਤਾਨ ਤੋਂ ਇਰਾਨ ਤੋਂ ਹੁੰਦੇ ਹੋਏ ਗੁਜਰਾਤ ਤੋਂ ਦਿੱਲੀ ਤੋਂ ਪੰਜਾਬ ਹੌਲੀ ਹੌਲੀ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ 'ਚ ਗਰਕ ਕਰ ਦਿਉ ਔਰ ਜੋ ਪੋਰਟ ਹੈ ਉਹ ਉਸੇ ਜਿਹੜਾ ਇਹ ਕਾਤਿਲ ਕਾਨੂੰਨਾਂ ਦੇ ਪਿੱਛੇ ਹੈ ਬੰਦਾ ਇਹ ਪੰਜਾਬ ਨੂੰ ਹਰ ਤਰੀਕੇ ਨਾਲ ਮਾਰਨਾ ਚਾਹੁੰਦੇ ਆ ਇਹ ਡਰੱਗ ਇੰਨੀ ਜ਼ਿਆਦਾ ਪੰਜਾਬ 'ਚ ਬਿਨਾਂ ਸਿਸਟਮ ਨੂੰ ਇਨਵੋਲਵ ਕੀਤੇ ਨਹੀਂ ਵੜ ਸਕਦੇ 21,000 ਕਰੋੜ ਰੁਪਏ ਦੇ ਡਰੱਗ ਥੋੜੇ ਨਹੀਂ ਹੁੰਦੇ ਔਰ ਇਹਨੇ ਜਿਹੜੇ ਆ ਕਾਰੋਬਾਰੀ ਨੇ ਮੈਂ ਨਾਮ ਨਹੀਂ ਲਵਾਂਗਾ ਸਟ੍ਰਾਈਕਾਂ ਵੱਜ ਜਾਂਦੀਆਂ ਆਪਣੇ ਪੇਜ ਦੇ ਉੱਤੇ ਪੇਜ ਡਾਊਨ ਕਰ ਦਿੰਦੇ ਆ 2-2-3-3 ਦਿਨ ਵਾਸਤੇ ਮੈਨੂੰ ਵੈਸੇ 3 ਵਾਰਨਿੰਗ ਮਿਲ ਚੁੱਕੀ ਹੈ ਮੈਂ ਹੁਣ ਦੁਬਾਰਾ ਇਹਨਾਂ ਕੁੱਤਿਆਂ ਬਿੱਲਿਆਂ ਦਾ ਨਾਮ ਲੈ ਲਵਾਂ ਤਾਂ ਫਿਰ ਮੇਰਾ ਪੇਜ ਨੂੰ ਡਾਊਨ ਕਰ ਦੇਣਗੇ ਤੁਸੀਂ ਸਮਝਦੇ ਹੋ ਮੈਂ ਕਿਹਦੀ ਗੱਲ ਕਰ ਰਿਹਾ ਇਹਨਾਂ ਕੁੱਤਿਆਂ ਦਾ ਅਜੇ ਵੀ ਢਿੱਡ ਨਹੀਂ ਭਰਦਾ ਇਹ ਹਿੰਦੁਸਤਾਨ ਨੂੰ ਵੇਚ ਕੇ ਖਾ ਗਏ ਪੰਜਾਬ ਨੂੰ ਮਾਰਨਾ ਚਾਹੁੰਦੇ ਪੰਜਾਬ ਦੀ ਜਵਾਨੀ ਨੂੰ ਮਾਰਨਾ ਚਾਹੁੰਦੇ ਨਸ਼ਿਆਂ ਦੇ ਵਿੱਚ ਆ ਕਾਤਲ ਬਿੱਲਾਂ ਨੂੰ ਲੈ ਕੇ ਆ ਮਾਰਨਾ ਚਾਹੁੰਦੇ ਫਿਰ ਇਸ ਦੇ ਪਿੱਛੇ ਜਿਹੜੀ ਇਹ ਸਾਜਿਸ਼ ਹੈ ਇਸ ਦੇ ਵਿੱਚ ਇਨਵੋਲਵ ਹੁੰਦੇ ਆ ਮੀਡੀਆ ਉਹ ਕੁੱਤੇ ਦਾ ਬੱਚਾ ਬਿੱਲਾ ਬਾਗੜ ਬਿੱਲਾ ਜਿਹੜਾ ਚੀਖਦਾ ਸੀ ਸੁਸ਼ਾਂਤ ਸਿੰਘ ਰਾਜਪੂਤ ਦੇ ਟਾਈਮ 'ਤੇ ਉਹ ਜਿਹੜੀ ਉਹ ਕੁੜੀ ਸੀ
50 ਗ੍ਰਾਮ ਗਾਂਜਾ ਉਹਦੇ ਕੋਲ ਮਿਲਿਆ ਸੀਗਾ ਤਾਂ ਉਹ ਚੀਕਦਾ ਸੀ ਕੁੱਤੇ ਦੀ ਤਰ੍ਹਾਂ। ਅੱਜ ਉਹਦਾ ਪਿਓ ਮਰ ਗਿਆ। 21,000 crore ਦੀ ਡਰੱਗ ਫੜੀ ਜਾਣ ਦੇ ਬਾਅਦ ਵੀ ਜਵਾਨ ਨਹੀਂ ਖੁੱਲਦੀ, ਜਿਹੜਾ ਟੀਵੀ ਚੈਨਲ ਦੇ ਉੱਤੇ ਕੁੱਤੇ ਦੀ ਤਰ੍ਹਾਂ ਭੌਂਕਦਾ ਸੀ, ਅੱਜ ਕਿਉਂ ਨਹੀਂ ਬੋਲਦਾ? ਕਿਸਾਨਾਂ ਨੂੰ ਅੱਤਵਾਦੀ ਦੱਸਦਾ ਸੀ, ਜਿਹੜਾ ਕਹਿੰਦਾ ਨੇਸ਼ਨ ਵਾਂਟਸ ਟੂ ਨੋ ਕਿ ਪੈਸਾ ਕਿੱਥੋਂ ਆ ਰਿਹਾ। ਅੱਜ ਉਸ ਨੂੰ ਨਹੀਂ ਦਿਖਦਾ ਕਿ 21,000 crore ਦਾ ਡਰੱਗ ਆਇਆ ਕਿੱਥੋਂ। ਕਿਸਾਨਾਂ ਦਾ ਲੰਗਰ ਦਿਖਦਾ ਸੀ ਇਹਨੂੰ? ਆ ਮੀਡੀਆ ਰਲਿਆ ਹੋਇਆ ਪੂਰਾ, ਆ ਕੰਜਰ ਮੀਡੀਆ। ਫਿਰ ਬਾਲੀਵੁੱਡ ਦੇ ਕੁਛ ਨਿਕੰਮੇ ਵਿਹਲੜ ਜਿਹਨਾਂ ਨੂੰ ਵਾਈ ਪਲੱਸ ਤੱਕ ਸਿਕਿਉਰਿਟੀਆਂ ਦੇ ਦਿੱਤੇ ਜਾਂਦੀਆਂ। ਕਹਿੰਦੀ ਸੀ 100-100 ਰੁਪਏ 'ਚ ਮਾਈਆਂ ਲੈ ਕੇ ਆਉਂਦੀਆਂ। ਉਹ ਸੁਸ਼ਾਂਤ ਸਿੰਘ ਰਾਜਪੂਤ ਦੇ ਟਾਈਮ 'ਤੇ ਕੁੱਤੇ ਦੀ ਤਰ੍ਹਾਂ ਰੋਜ਼ ਲਾਈਵ ਹੋ ਜਾਂਦੀ ਸੀਗੀ। ਅੱਜ ਉਹਦਾ ਪਿਓ ਮਰ ਗਿਆ, ਉਦੋਂ ਬੜੀ ਦੇਸ਼ ਭਗਤ ਬਣਦੀ ਹੈ। ਔਰ ਐਸੇ ਇਹਨਾਂ ਕੁੱਤੇ ਬਿੱਲਿਆਂ ਦੇ ਜਿਹੜੇ ਚਮਚੇ ਨੇ ਭਗਤ ਨੇ, ਉਹ ਕਿਉਂ ਨਹੀਂ ਪੁੱਛਦੇ ਹੁਣ? ਆ ਦੇਸ਼ ਭਗਤੀ ਨਹੀਂ ਹੈ? ਜਦੋਂ 1,000 crore ਰੁਪਏ ਦੀ ਡਰੱਗ ਹਿੰਦੁਸਤਾਨ 'ਚ ਵੇਚੀ ਜਾਏਗੀ, ਹਜ਼ਾਰਾਂ ਬੱਚੇ ਮਰਨਗੇ, ਹਜ਼ਾਰਾਂ ਪਰਿਵਾਰ ਤਬਾਹ ਹੋਣਗੇ, ਉਹਨਾਂ ਦੇ ਖਿਲਾਫ ਬੋਲਣਾ ਦੇਸ਼ ਭਗਤੀ ਨਹੀਂ ਹੈ? ਜਾਂ 50 ਗ੍ਰਾਮ ਦੇ ਲਈ ਬੋਲਣਾ ਦੇਸ਼ ਭਗਤੀ ਹੈ ਇਹਨਾਂ ਵਾਸਤੇ? ਪੰਜਾਬੀ ਉਹ ਮਾਰੀ ਜਾਓ, ਪੰਜਾਬੀ ਦੇ ਜਿਹੜੇ ਯੂਨੀਵਰਸਿਟੀ ਆ ਚੰਡੀਗੜ੍ਹ ਤੋਂ ਆ ਖੋਲੋ, ਪੰਜਾਬੀ ਜ਼ੁਬਾਨ ਨੂੰ ਮਾਰੋ। ਜਿੰਨੇ ਅਧਿਕਾਰ ਨੇ ਪੰਜਾਬ ਦੇ ਖੋਲੋ। ਕੋਈ ਵੱਡਾ ਇੱਥੇ ਕਾਰੋਬਾਰ ਨਹੀਂ ਕਰਨਾ? ਨਹੀਂ ਜੀ, ਆਹ ਤਾਂ ਬਾਰਡਰ ਏਰੀਆ ਜੀ, ਇੱਥੇ ਨਹੀਂ ਕਰ ਸਕਦੇ। ਪੰਜਾਬ ਕੋਲ ਕਿਸਾਨੀ ਹੈ ਲੈ ਦੇ ਕੇ, ਉੱਤੇ ਵੀ ਗੰਦੀ ਨਜ਼ਰ ਇਹਨਾਂ ਕੁੱਤਿਆਂ ਦੀ। ਫਿਰ ਇਹਨਾਂ ਇਹ ਜਿਹੜੀ ਸਾਜਿਸ਼ ਹੈ, ਇਸ ਦੇ ਵਿੱਚ ਇੱਕ ਆਈਟੀ ਸੈੱਲ ਹੈ, ਪੰਜਾਬੀਆਂ ਨੂੰ। ਦੀਪ ਬਾਈ ਹਮੇਸ਼ਾ ਕਹਿੰਦਾ ਯਾਰ ਸਾਨੂੰ ਦੁਸ਼ਮਣ ਪਛਾਣਨੇ ਨਹੀਂ ਆਉਂਦੇ। ਆਈਟੀ ਸੈੱਲ ਵਾਲੇ ਫਲਾਣਾ ਸਿੰਘ ਬੱਬਰ, ਫਲਾਣਾ ਸਿੰਘ ਖਾਲਿਸਤਾਨੀ, ਆ ਕੋਈ ਖਾਲਿਸਤਾਨੀ ਨਹੀਂ ਹੈਗੇ ਇਹਦੇ ਵਿੱਚੋਂ। ਜਿਸ ਦੀ ਪ੍ਰੋਫਾਈਲ ਲੌਕ ਹੈ ਉਹ ਹਰਾਮ ਦਾ ਹੈ। ਕਿਉਂ? ਉਹਦੀ ਮਾਂ ਨੇ ਉਹਨੂੰ ਦੱਸਿਆ ਨਹੀਂ ਤੇਰਾ ਪਿਓ ਕੌਣ ਹੈ? ਕੀ ਸ਼ਰਮ ਆਉਂਦੀ ਉਹਨੂੰ ਆਪਣੀ ਪ੍ਰੋਫਾਈਲ ਛੁਪਾਉਣ ਵਿੱਚ? ਕੀ ਕਿਉਂ ਛੁਪਾਉਂਦਾ ਪ੍ਰੋਫਾਈਲ? ਕਿਉਂਕਿ ਪਤਾ ਲੱਗਦਾ ਕਿ ਤੇ ਪਿਓ ਇੱਕ ਨਹੀਂ ਹੈਗਾ ਇਹਨਾਂ ਦਾ। ਕਈ ਕਹਿੰਦੇ ਭਾਈ ਤੁਸੀਂ ਜਿਹਨਾਂ ਦੀ ਪ੍ਰੋਫਾਈਲ ਲੌਕ ਹੁੰਦੀ ਉਹਨਾਂ ਨੂੰ ਇੱਦਾਂ ਬੋਲ ਦਿੰਦੇ ਹੋ। ਕਈ ਕੁੜੀਆਂ ਦੀ ਲੌਕ ਹੁੰਦੀ ਹੈ, ਅਸੀਂ ਪੂਰੀ ਰਿਸਪੈਕਟ ਕਰਦੇ ਹਾਂ, ਕੁੜੀਆਂ ਦੀ ਲੌਕ ਹੁੰਦੀ ਹੈ, ਉਹ ਆਪਣੀ ਪ੍ਰਾਈਵੇਸੀ ਵਾਸਤੇ ਕਰਦੀਆਂ। ਉਹ ਇੱਦਾਂ ਜਾ ਕੇ ਦੂਜਿਆਂ ਦੀਆਂ ਵਾਲਾਂ 'ਤੇ ਜਾ ਕੇ ਬਕਵਾਸ ਵੀ ਨਹੀਂ ਕਰਦੀਆਂ। ਮੈਂ ਉਹਨਾਂ ਕੁੱਤਿਆਂ ਨੂੰ ਗੁਪਤ ਆਈਡੀ ਜਿਹੜੀ ਬਣਾ ਕੇ ਰੱਖਦੇ, ਗੁਪਤ ਆਪਣੀ ਆਈਡੈਂਟੀਟੀ ਛੁਪਾਈ ਹੋਈ ਹੈ, ਕਿਉਂਕਿ ਗੁਪਤ ਆਈਡੀ ਇਹਨਾਂ ਦੀ ਅਸਲ 'ਚ ਹੈ। ਮੇਰੇ ਇੰਨੇ ਬੋਲਣ ਦੇ ਬਾਅਦ ਵੀ ਫਿਰ ਦੇਖਣਾ ਥੱਲੇ ਪੜ੍ਹਨਾ ਜਾ ਕੇ ਕਮੈਂਟ ਕਰੇਗੇ, ਕਿਉਂਕਿ ਇਹਨਾਂ ਨੂੰ ਪਤਾ ਪਿਓ ਤਾਂ ਹੈ ਹੀ ਨਹੀਂ। ਕੋਈ ਸ਼ਰਮ ਨਾਲ ਡੁੱਬ ਕੇ ਮਰ ਜਾਏ ਅਗਰ ਬੰਦਾ ਹੋਵੇ ਤਾਂ। ਇਹ ਵਿਚਾਰੇ ਗਰੀਬ ਕੁੱਤੇ ਲੋਕ ਨੇ ਆਈਟੀ ਵਾਲੇ, 2 ਰੁਪਏ ਮਿਲਦੇ ਉਹਨਾਂ ਨੂੰ ਕਮੈਂਟ ਕਰਨ ਦੇ। ਇਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਦੇ। ਜੋ ਪੰਜਾਬ ਦੀ ਗੱਲ ਕਰੇਗਾ ਇਹਨਾਂ ਨੇ ਥੱਲੇ ਜਾ ਕੇ ਬਕਵਾਸ ਕਰਨੀ ਹੈ, ਜਾਗਦਾ ਪੰਜਾਬ, ਜਾਗਦਾ ਜ਼ਮੀਰ, ਇਹੋ ਜਿਹੀਆਂ ਆਈਡੀਆਂ ਬਣਾਈਆਂ ਹੋਣਗੀਆਂ। ਕੋਈ ਬੰਦਾ ਗੱਲ ਕਰੇਗਾ ਉਹ ਜੀ
ਬੀਜੇਪੀ ਦਾ ਬੰਦਾ ਹੈ, ਇਹੋ ਜੀ ਆਰਐਸਐਸ ਦਾ ਬੰਦਾ ਹੈ, ਬਿਨਾਂ ਲੌਜਿਕ ਦੇ। ਸਾਨੂੰ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਸੋਚਣਾ ਚਾਹੀਦਾ ਕਿ ਇਹ ਸਭ ਹੁੰਦਾ ਕੀ ਪਿਆ। ਮੈਂ ਮਾਫੀ ਚਾਹੁੰਦਾ, ਮੈਂ ਥੋੜਾ ਅਗਰੈਸਿਵ ਹੋ ਕੇ ਬੋਲਦਾ ਪਿਆ, ਲੇਕਿਨ ਸਮਝ ਤੋਂ ਬਾਹਰ ਹੋ ਜਾਂਦੀਆਂ ਗੱਲਾਂ। ਪੂਰਾ ਪ੍ਰਵਾਸ ਕਰੀ ਜਾਂਦਾ ਪੰਜਾਬ, ਪਿੰਡਾਂ ਦੇ ਪਿੰਡ ਚਲ ਜਾਓ ਜਾਂ ਈਸਾਈ ਹੋਈ ਜਾ ਰਹੇ ਨੇ, ਉਹ ਕ੍ਰਿਸਚਨ ਆਪਣੇ ਹਿਸਾਬ ਨਾਲ ਲੱਗੇ ਹੋਏ ਆ, ਉਹ ਕਨਵਰਸ਼ਨ ਦੇ ਲੱਗੇ ਆ, ਬਈਏ ਦੇ ਬਈਏ ਭਰੀ ਜਾ ਰਹੇ, ਪਿੰਡਾਂ ਦੇ ਪਿੰਡ ਬਈਏ ਹੋਈ ਜਾ ਰਹੇ ਨੇ। ਪੰਜਾਬ ਦੇ ਵਿੱਚ ਅਜੀਬ ਕਾਨੂੰਨ ਨੇ, ਹਿਮਾਚਲ ਦਾ ਬੰਦਾ ਪੰਜਾਬ 'ਚ ਨੌਕਰੀ ਕਰ ਸਕਦਾ, ਉਹਨੂੰ ਨੌਕਰੀਆਂ ਦਿੱਤੀਆਂ ਜਾ ਸਕਦੀਆਂ, ਪੰਜਾਬ ਦੇ ਅਧਿਆਪਕ ਨੇ ਜਾਂ ਹੋਰ ਸਰਕਾਰੀ ਕਰਮਚਾਰੀ ਨੇ ਉਹ ਸੜਕਾਂ 'ਤੇ ਡੰਡੇ ਖਾ ਰਹੇ ਨੇ, ਉਹਨਾਂ ਦੀ ਸੀਟਾਂ 'ਤੇ ਹਿਮਾਚਲੀ ਬੈਠੇ ਆ। ਹਿਮਾਚਲ 'ਚ ਪੰਜਾਬੀ ਬੰਦੇ ਨੂੰ ਨੌਕਰੀ ਨਹੀਂ ਮਿਲ ਸਕਦੀ, ਪੰਜਾਬ 'ਚ ਹਿਮਾਚਲ ਨੂੰ ਮਿਲ ਸਕਦੀ ਹੈ। ਇਹ ਸਾਲਾ ਕਿੰਨੇ ਬਣਾਏ ਹੋਏ ਆ ਕਾਨੂੰਨ ਇਹ ਵਾਲੇ, ਗੱਲਾਂ ਹੋਰ ਵੀ ਸੀਗੀਆਂ, ਮੈਨੂੰ ਲੱਗਦਾ ਕੱਲ੍ਹ ਮੈਨੂੰ ਦੁਬਾਰਾ ਗੱਲ ਕਰਨੀ ਪੈਣੀ ਹੈ। ਧਿਆਨ ਰੱਖੋ ਜੀ, ਪੰਜਾਬ ਨਾਲ ਪਿਆਰ ਕਰੋ ਜੀ, ਪੰਜਾਬ ਦੇ ਨਾਲ ਪਿਆਰ ਕਰਨ ਵਾਲਿਆਂ ਨੂੰ ਪਿਆਰ ਕਰੋ, ਪੰਜਾਬ ਪੰਜਾਬੀਆਂ ਦਾ ਹੈ। ਪੰਜਾਬ ਦੇ ਵਿੱਚ ਸਰਕਾਰ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਆ ਪਿੱਛੇ ਜੇ ਆ ਫਿਰ ਆ ਟੱਟੂ ਜੇ ਬੈਠੇ ਹੁੰਦੇ ਆ, ਪਤਾ ਨਹੀਂ ਕਿੱਧਰੋਂ ਦੀ ਆ ਜਾਂਦੇ ਨੇ, ਪ੍ਰਦਰਸ਼ਨ ਹੋ ਰਿਹਾ ਜੀ। ਕਿਸ ਗੱਲ ਦਾ ਜੀ? ਜਾਖੜ ਨੂੰ ਨਹੀਂ ਬਣਨ ਦਿੱਤਾ ਜੀ, ਜਾਖੜ ਨੂੰ ਰੋਕ ਦਿੱਤਾ ਗਿਆ, ਜੱਟ ਸਿੱਖਾਂ ਨੇ ਬਣਾਤਾ। ਲੈ ਲਓ, ਉਹਨਾਂ ਨੂੰ ਸਮਝ ਨਹੀਂ ਆਉਂਦਾ, ਕਦੀ ਉਹਨਾਂ ਵਾਸਤੇ ਮੋਦੀ ਉਹਨਾਂ ਦਾ ਪਿਓ ਹੈ, ਕਦੀ ਉਹਨਾਂ ਵਾਸਤੇ ਰਾਹੁਲ ਗਾਂਧੀ ਉਹਨਾਂ ਦਾ ਪਿਓ ਹੈ। ਉਹ ਸਾਲੇ ਪਿਓ ਤਾਂ ਡਿਸਾਈਡ ਕਰ ਲਓ ਆਪਣਾ, ਬਾਂਦਰੋ ਤੇਰੇ ਬਕਵਾਸ ਕਰਨੀ ਆਉਂਦੀ ਹੈ, ਕਿਉਂਕਿ ਸਿਕਿਉਰਿਟੀ ਮਿਲ ਜਾਂਦੀ ਬਕਵਾਸ ਕਰਨ ਨਾਲ। ਸ਼ਾਂਤੀ ਰਹਿਣ ਦਿਓ ਪੰਜਾਬ ਦੇ ਵਿੱਚ ਬਾਂਦਰੋ। ਇਹਨਾਂ ਸਾਰਿਆਂ ਕੋਲੋਂ ਪੰਜਾਬ ਬਚਾਉਣਾ ਪੈਣਾ, ਇਕੱਠੇ ਹੋਣਾ ਪੈਣਾ। ਧਿਆਨ ਰੱਖੋ ਜੀ ਆਪਣਾ, ਤੇ ਕੱਲ ਕਰਦਾ ਜੀ ਬਾਕੀ ਗੱਲ ਮੈਂ। ਸਤਿ ਸ਼੍ਰੀ ਅਕਾਲ ਜੀ।